साड़ी मां बोली अपने तौर से अगे वधदी पई है, लेकिन उन्होंने साढ़े नाल ज़्यादा ही काम करना चाहिए छड़ दे पंजाब तो। साड़ियाँ कुछ मजबूरिया ने उन्हों दियाँ नहीं है, उन्हों दियाँ मजबूरिया नहीं है, साड़ियाँ मजबूरिया ने साड़ उन्हों की। सब तो वड्डी गल तो है कि उन्हों की जिहड़ी जुबान पंजाबी उन्हों वास्ते है, उन्हों लई इस तरह वा जिस तरह साड़ी अरबी है। जिदा असी साड़ी कोई अरबी समझे ना समझे असी उन्हें प्रमोट करना, असी चाहना कि लोग अरबी तो जाणू होण, और ये उन्हों का हक बनता है कि वह गुरमुखी नूं आम करन, वो ज़्यादा मेहनत करन, ज़्यादा सरमायाकारी करके लोगों तक वो पंजाबी नूं पढ़ाउण, ताकि वो पंजाबी उन्हां दी मजहबी जुबान है। अगर लोग गुरमुखी तो पंजाबी तो आशना होणगे, वाकफ होणगे, वो जानकारी हो जाएगी, तो फिर गुरु नानक नूं भी पढ़िया जा सकता है, फिर शिव कुमार बटालवी नूं पढ़िया जा सकता है। बह के रोवां क्यों दरिया दी कुखल छाणी उत्ते, फड़े न जांदे तरदे होए परछावें पानी उत्ते। पहली और आखिरी गल ये है कि ये रब सुनने की खास अता है कि वह मालिक कायनात जिन्हों नवाज देवे। कुछ चीज़ा अजियां ने जिहड़ियां कि तुसी दुनिया च सीख नहीं सकते, तुहानू आ नहीं सकदियां। तुसी ट्रिपल एम ए भी कर लवो तो अगर तुहानू अल्लाह पाक ने गला नहीं दिता तो तुसी गा नहीं सकते, जिन्नी मर्जी रियाजत कर लो तुसी नहीं गा सकते। ऐसे तरह ही शायरी है कि मालिक कायनात का खास अतिया है, असी इनू इलहामी सूरत भी कहने कि एक इलहाम की ही एक सूरत है जिहड़ी शायरी है। और अगर असी अरबां दे विच वेखने आ ना जी, तो अरबां दे विच इहनूं पैगंबरी का एक जुज़ कहा जाता है, पैगंबरी का एक जुज़ कहा जाता है। असल दे विच मालिक कायनात की खास ही अता है, और जिन्हों नहीं है। दो किस्म की शायरी होंदी है जिहड़ी असी करदे, एक असी कहिंदे आमद की शायरी है, एक अवर्द की शायरी होंदी है। जिहड़ा उवर्द है जिन्हों असी अवर्द कह लैंदे या उवर्द कह लैंदे, दोनों सूरतां च असी पेश ज़बर पा लैंदे आ। ते इह जिहड़ी शायरी है इहनूं असी कहिंदे धक्के शाही दी शायरी, जोरा जोरी असी इहनूं शायरी करदे आ। वो ऐसे शायर मौजूद ने साडे कोल जिहड़े कि शायर नहीं है लेकिन शायरी करदे आ, उहनां दी शायरी पहचानी जाती है। उहदे विचों जिहड़ी शेरियत है, सलासल है, वो नहीं होएगा, वो एक मिस्तर पुना होएगा कि तुसी जिद्दां कोई खराद दा काम सीख लिया, तुसी शायरी सीख ली है, काम ते तुहानूं आ जाएगा, लेकिन कदी भी ऐसा तुहाडा नाम नहीं बन सकता। उन्हां लोगों का बनना जिन्हां नूं इलहाम हुंदा, जिन्हां दी शायरी इलहामी है, जिन्हों अल्लाह पाक की तरफों वदियत हुंदी है। बड़ी सोहनी गल है। असल दे विच मैं समझना कि जिहड़ा शायर है ना, जदों इंसान की वलादत हुंदी है ना, इंसान की पैदाइश हुंदी है, जदों किसी तखलीककार कोई पैदा हुंदा, तखलीककार की जदों पैदाइश हुंदी है, उदों एक इंसान पैदा नहीं हो रहा हुंदा, दो हो रहे हुंदे, एक ज़ाहरी और एक बातनी। वो तखलीककार भावें लिटरेरी हो, शायर हो, अदीब हो, भावें साइंसदान हो, किसी भी चीज़ का मौजूद हो जिन्हें तखलीक करनी है, दो पैदा हो रहे होंगे। अच्छा, वो जो अंदर नाल पैदा जमदा है, वो नाल खेड़ है, वो नाल जवान होंगे, वो जड़ा जारी इंसान है, वो अपने बातन के इंसान को कदों सियाणदा। कुछ लोग ऐसे ने जो बचपन से उन्होंने सियाण लेंदे ने, कुछ थोड़ा जहा वड्डा हो के, तो कुछ चंगा भला वेला गुजर जाता जो उन्होंने पता लगता कि रब सुन ने मेरे अंदर एक होर इंसान भी पैदा किया हो, इहदा मतलब है मेरी होर जिम्मेदारी, मेरी होर ड्यूटी भी है, मैं कोई होर काम भी करना है। और इस तरह मैं अपने शायर के शायर नूं तखलीकार नूं बड़ी जल्दी सहन लिया सी मैं, और इहदी वजह है कि मैं पहला शेर जिहड़ा वा, पहली गज़ल जिहड़ी है, मैं 13 साल की उम्र च अपनी शायरी का आगाज़ कर दिता, और 18 साल की उम्र के मैं बकायदा मुशायरे पढ़ने शुरू कर दिता। छोटी उम्र के मैं जल्दी सहन लिया सी। और यदा एहसास किस वेले इंसान अपने आप आंदा, किस वेले एहसास इंसान मुआशरा करवाउंदा, उहदे नाल खेडण वाले, उहदे नाल फिरन वाले, उहदे मित्र बेली सज्जन जिहड़े हुंदे ने। मेरे वड्डे भाई नूं इह सब तो पहले एहसास होया कि मैं जदों गल्लां करदा हुंदा सी, उहने कहना यार तूं तो गल्लां च शायरी करना। फिर जिस वेले दोस्तां दे नाल असीं खेडदे हुंदे सां ते मजाक करने, ते किन्नी किन्नी देर असीं काफ़ी रदीफ दे विच गुफ्तगू करनी एक दूजे नाल, जित्थों इह फिर सियाण हो गई कि मेरे अंदर कुछ है। फिर मैं पहला शेर किया तो मैं अपने बड़े भाई सुनाया, क्या शेर देखो, उन्हें कहा यार बहुत अच्छा शेर है।
और इस तरह शायरी का आगाज़ हो। हाँ जी, मेरी एक किताब हिजर ना चिथ्या जाए जी, मेरी किताब है 2009 में छपी सी, ये जीसी यूनिवर्सिटी एम ए दे विच जिहड़ी है वो पढ़ाई जाती है। उस दौर दे विच साडे काफ़ी मित्र सन, लैलपुर दे विच नवीं नवीं यूनिवर्सिटी बनी तो उन्होंने बड़ा चंगा काम किया। उन्होंने कहा जी कि पुरानिया लोगों नूं या दूर दे लोगों नूं तो असीं बहुत पढ़ाने, फिर उन्होंने कहा लैलपुर दे लोगों नूं असीं निसाब दा हिस्सा बनाइए। उहदे विच फिर तजम्मल कलीम, नईम साकबे, शातिफ, नादिर जाजवी, ऐसे लोगों नूं, डॉक्टर आजम मजीद, उन्होंने लोगों के फिर उन्होंने किताबां जिहड़ियां ने कुछ लोगों नूं मजमूना च शामिल किया, तो मेरी किताब नूं उन्होंने पंजाबी पढ़ाउण विच शामिल किया। असी यही समझते हैं कि चढ़ते पंजाब वाले खबरें पंजाबी कल्चर लिए पंजाबी रंगों ज़्यादा पसंद करते या उन्होंने ज़्यादा प्रमोट करते हैं। अगर सच्ची गल पुछो तो जो कुछ असी माजी विच करी बैठे हैं वो हुण करन रहे हैं। उन्होंने लेट शुरू किया, उन्होंने ये काम लेट शुरू किया। तुसी 60 तो 60 की दहाई दे विच चल जाओ, तुसी पाकिस्तान बनने तो बाद लैके तुसी साडी जिन्नी फिल्म है साडी सारी फिल्म पिंड विच ही बनदी सी। हिस्टोरिकल साडियां फिल्मां होंदियां सी, अज भी असी मैं चंगी तरह याद है कि इदा हिस्टोरिकल फिल्मां होंदियां सी। तुसी ते कहंदे हो ना कि हर फिल्म च विआह हुंदा, साडे विआहां दे विच जिहड़ी सिचुएशन दिखाई जांदी सी फिल्म दे अंदर, मैंने चंगी तरह याद है कि मैं जिदा तैनूं दस्सिया ना कि छोटी उम्र च मैं अपनी सियाण कर ली, शायरी जल्दी शुरू कर दी, फिर वो मैं कल्चर वेखन का जिहड़ा जिहड़ी रीज सी जिहड़ा वो भी ज़्यादा वधी, फिर लिटरेचर नूं पढ़ना या फिल्मां वेखनियाँ वो भी मैं छोटी उम्र च सारा कुछ शुरू कर दिता। मैं चाहता सा जल्दी तो जल्दी कायनात नूं जिहड़ा सियाण सकां, इहनूं वेख सकां जिन्नी काली नाल वेख सकना। तो मैं चंगी तरह याद है कि 14-15 साल की उम्र च मैं एक फिल्म वेखन गया, फिल्म का नाम सी खान चाचा। उहदे विच एक स्टोरी आती, एक गीत आता फिल्म का, साडे इन्ना अच्छा काम हुंदा हुंदा सी कि एक गीत फिल्म का आता कि एक हीरवन जिहड़ी नगमा सी एक अपनी ना अपनी गुड्डी का विआह करती है। यानि कि इस तो बड़ा कल्चर जिहड़ा है वह तो उन्होंने फिल्मों च अज भी नहीं मैं वेखण डिया। हाँ, कि वह गुड्डी का विआह करती है तो फिर महल दियाँ और जिहड़ियां उहदियां सहेलियां ने अपना गुड्डा लैके, तो गुड्डी विआहुण आईआं होईआं उहदे घर, उहदी गुड्डी नूं विआह के उन्होंने लै जाणा, उहने गुड्डी का अपना जहेज बनाया होया, गुड्डा लैके आउंदियां ने, गुड्डी लैके जिस वे टुरन लगदियां ने तो वह एक गाना गाउंदी है। तो यकीन करो कि इदां दियां सिचुएशनां होंदियां सी कि जिसले वह गाना शुरू हो गया तो मैं बैठा रो रहा, मेरे आंसू नहीं रुक रहे, आंसू मेरे डिग रहे हैं मेरे कमीज़ के उत्ते, मेरा सारा झग्गा भिज गया। तो मैं बाद च गाना मुक्या, मैं अखां साफ करके तो मैं कहा यार किसी ने वेख्या ना हो, शर्म जी आई। तो जो मैं इंज करके देखा तो इधर करके देखा तो पूरी लाइन ही रो रही थी, पूरा हाल रो रहा है। तो गाना चल रहा है कि तियां दे तन पराया वे बाबला, तू प्यार क्यों इन्ना पाया वे बाबला। और ये जिहड़े कल्चर के गीत है और जिन्ना कल्चर नूं असीं प्रमोट किया, साडी हीर रांझा फिल्म है, मेरा ख्याल है सारी दुनिया अज भी बनाउंदी फिरे ते हीर रांझा वर्गी फिल्म नहीं बना सकती। वो साडा चढ़दा पंजाब भी इस गल नूं तस्लीम करदा है और लहिंदा पंजाब भी, बल्कि कैनेडा दे लोग सारी दुनिया मनदी है कि वो साडी एक क्लासिक फिल्म है। और बल्कि कल्ली हीर रांझा ही नहीं, असीं कल्चर ते जिन्नियां इश्की हवाले नाल जिहड़े साडे गुजरे ने लोग उन्हां दे उत्ते असीं मिर्जा साहिबां है सोहणी सोहणी महीवाल है जिहड़े साडे पंजाब दे आशिक ने, उन्होंने उत्ते जिहड़ियां असीं फिल्मां बनाईआं उदां दीआं फिल्मां अज भी नहीं बन सकदीआं। इंडिया च हुण दो फिल्मां उदां दीआं आईआं लेकिन उन्हां दा मुकाबला नहीं कर सकदीआं जिहड़ियां असीं बना चुके हां। लेकिन इहदी वजह यह नहीं है, इहनूं असीं इदां नहीं देखणा कि वह बहुत अच्छा काम कर रहा या असीं बहुत अच्छा काम कर रहे हैं, बल्कि अज सानूं इदां देखना चाहिए कि वह भी पंजाबी का काम कर रहा, असीं भी पंजाबी का काम कर रहे, साडे वीर ने, वो साडे भाई ने, साडा कल्चर एक आ, साडा जम पल एक आ, साडा साडी सकाफत एक आ, साडी बोली एक आ, साडे हीरो एक ने, साडे विलन एक है, असीं एक हाँ। ये तो वेले ने वंड कर दी, साडे देशां दे विच कंध पै गई, बंटवारा हो गया साडा, लेकिन इनू असीं अगर जुड़ के सांझे हो के, ये इदां नहीं पी ओ सोहणा काम करदे कि असीं सोहणा काम करदे, इदां हो के कि ओह किन्ना का काम करदे, सानूं किन्ना करना चाहिए, असीं रल के अपनी माँ बोली नूं अगे वधाईए, माँ बोली नूं अपने कल्चर नूं अगे वधाईए। और उहदे लई एक जरूरी चीज़ होर आ, सानूं एक तरगीब देनी पैगी, असीं अगर चाहवांगे ना कि असीं बिल्कुल उदां दे हो जाइए जिहड़े किसी 47 दी वंड तों पहले सी जिहड़ा साडा पंजाब, इदां नहीं असीं हो सकदे, इदां असीं अपने लोगों नूं पिछे लै जाएंगे। असीं लाचे खुसे कन्नी वाले लाचे नहीं पाउणे, असीं कढ़ाइयां वालियां कमीज़ां लंबियां लंबियां नहीं पाउणियां, सानूं चाहीदा कि असीं पेंट कोट टाइयां ला के पंजाबी बोलीए, अपनी जबान नूं अगे वधाईए, असीं अपने विरसे नूं अगे वधाईए जमाने दे नाल रल के, जमाने तो पिछे रह के नहीं। ए तो जिथे तक तुसी किताब दी गल कीती सी कि किताब जिहड़ी आ घट पढ़ी जा रही है, ये बहुत वड्डे दुख वाली गल है, ये बहुत ज़्यादा दुख वाली गल है कि किताब क्यों घट पढ़ी जा रही है।
ਪਹਿਲੇ ਇਹਦੇ 'ਚ ਜਿਹੜੇ ਸਾਡੇ ਕੁਝ ਅਜੇ ਵਟਕੇ ਨੇ ਜਿਹੜੇ ਕਿ ਨੰਬਰਬਾਜ਼ੀ ਵਾਸਤੇ ਅਤੇ ਬਹੁਤ ਅੱਗੇ ਆਉਂਦੇ ਨੇ ਕਿ ਅਸੀਂ ਜਿਹੜਾ ਕੰਮ ਹੈ ਜੀ ਸੇਵਾ ਦਾ ਕੰਮ ਕਰਦੇ ਪਏ, ਉਹਨਾਂ ਨੇ ਐਨ ਜੀ ਓਜ਼ ਬਣਾਈਆਂ ਹੋਈਆਂ ਵਾ, ਉਹ ਕਿਤਾਬਾਂ ਦੇ ਹਵਾਲੇ ਨਾਲ, ਕਲਚਰ ਦੇ ਹਵਾਲੇ ਨਾਲ ਬੜੇ ਵੱਡੇ ਵੱਡੇ ਪ੍ਰੋਗਰਾਮ ਕਰਵਾਉਂਦੇ ਆ, ਲੇਕਿਨ ਉਹਨਾਂ ਨੂੰ ਕਦੀ ਇਹ ਤੋਫੀਕ ਨਹੀਂ ਹੋਈ ਕਿ ਜਿਹੜੇ ਸ਼ਾਇਰ ਆਪਣੀਆਂ ਕਿਤਾਬਾਂ ਨਹੀਂ ਛਾਪ ਸਕਦੇ, ਜਿਹੜੇ ਲਿਖਾਰੀ ਉਹ ਭਾਵਾਂ ਰਾਈਟਰ ਨੇ, ਨਾਵਲ ਨਿਗਾਰ ਨੇ, ਅਫਸਾਨਾ ਨਿਗਾਰ ਨੇ, ਛੋਟੀ ਕਹਾਣੀ ਲਿਖਦੇ ਨੇ, ਵੱਡੀ ਕਹਾਣੀ ਲਿਖਦੇ ਨੇ, ਉਹਨਾਂ ਦੀਆਂ ਕਿਤਾਬਾਂ ਨੂੰ ਉਹ ਕਿਉਂ ਨਹੀਂ ਛਾਪ ਸਕਦੇ, ਉਹ ਮਾਰਕੀਟ 'ਚ ਕਿਉਂ ਨਹੀਂ ਲੈ ਕੇ ਆਉਂਦੇ? ਪੰਜਾਬੀ ਦੇ ਰਸਾਲੇ ਇੱਦਾਂ ਛਪਣੇ ਚਾਹੀਦੇ ਕਿ ਸਾਨੂੰ ਮੁੱਲ ਲੈ ਕੇ ਪੜ੍ਹਨ ਦੀ ਆਦਤ ਪਵੇ, ਅਸੀਂ ਲੋਕਾਂ ਤੱਕ ਕਿਤਾਬ ਨੂੰ ਅਪਣਾਈਏ। ਕਿਤਾਬ ਲੋਕਾਂ ਦੀ ਕੁਫਤੇ ਖਰੀਦ ਤੋਂ ਬਾਹਰ ਚਲੇ ਗਈ ਹੈ। 500 ਰੁਪਏ ਦੀ ਇੱਕ ਕਿਤਾਬ ਆ, ਮੈਂ ਨਹੀਂ ਖਰੀਦ ਸਕਦਾ, ਮੈਂ ਨੈੱਟ 'ਤੇ ਲੱਗਾ ਹੋਇਆ, ਮੋਬਾਈਲ 'ਚੋਂ ਕਿਤਾਬ ਕੱਢੀ ਆ ਪੜ੍ਹ ਲਈ ਹੈ। ਲੇਕਿਨ ਇੱਕ ਪੱਕੀ ਗੱਲ ਹੈ ਕਿ ਜਿਸ ਵੇਲੇ ਤੁਸੀਂ ਨੈੱਟ 'ਤੇ ਪੜ੍ਹਦੇ ਹੋ, ਮੋਬਾਈਲਾਂ 'ਤੇ ਤੁਸੀਂ ਕੋਈ ਕਿਤਾਬ ਨੂੰ ਪੜ੍ਹਦੇ ਹੋ, ਤਾਂ ਤੁਹਾਡੇ ਪੋਟਿਆਂ ਤੱਕ ਅਸਰ ਹੁੰਦਾ ਹੈ। ਬਸ ਜਦੋਂ ਪੋਟੇ ਤੁਹਾਡੇ ਉਸ ਸਕਰੀਨ ਤੋਂ ਪਰੇ ਹੁੰਦੇ ਆ ਤਾਂ ਉਹਦਾ ਅਸਰ ਖਤਮ ਹੋ ਜਾਂਦਾ। ਜਦੋਂ ਕਿਤਾਬ ਤੁਸੀਂ ਰੇਲ ਵਾਂਗੂ ਆਪਣੇ ਹੱਥ 'ਚ ਰੱਖ ਕੇ ਪੜ੍ਹਦੇ ਹੋ, ਅਤੇ ਉਹਦਾ ਤਲਕ ਤੁਹਾਡੇ ਦਿਲ ਨਾਲ, ਤੁਹਾਡੇ ਰੂਹ ਨਾਲ, ਉਹ ਤੁਹਾਡੇ ਅੰਦਰ ਉਤਰਦੀ ਹੈ। ਔਰ ਇਹੀ ਵਜ੍ਹਾ ਹੈ ਕਿ ਰੱਬ ਸੋਹਣੇ ਨੇ ਵੀ ਆਸਮਾਨਾਂ ਤੋਂ ਅੰਬੀਆਂ ਦੇ ਉੱਤੇ ਕਿਤਾਬਾਂ ਹੀ ਉਤਾਰੀਆਂ। ਅੱਲਾ ਸੋਹਣੇ ਦੇ ਨਜ਼ਦੀਕ ਵੀ ਕਿਤਾਬ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ। ਕਿਤਾਬ ਦੀ ਅਹਿਮੀਅਤ ਨੂੰ ਸਾਨੂੰ ਸਮਝਣਾ ਚਾਹੀਦਾ। ਔਰ ਜਿਹੜੀਆਂ ਤਨਜ਼ੀਮਾਂ ਨੇ ਬਾਹਰ ਬੈਠੇ ਹੋਏ, ਜਿਹੜੇ ਸਾਡੇ ਪੰਜਾਬੀ ਦੇ ਉਹ ਲੋਕ ਨੇ ਜਿਨ੍ਹਾਂ ਨੂੰ ਰੱਬ ਸੋਹਣੇ ਨੇ ਬਹੁਤ ਜ਼ਿਆਦਾ ਦਿੱਤਾ ਹੋਇਆ, ਉਹ ਉਹਨਾਂ ਲੋਕਾਂ ਦਾ ਧਿਆਨ ਕਰਨ ਜਿਹੜੇ ਲਿਖਾਰੀ ਨੇ, ਉਹਨਾਂ ਦੀਆਂ ਕਿਤਾਬਾਂ 'ਤੇ ਇਨਾਮ ਦੇਣ ਤਾਂ ਕਿ ਉਹਨਾਂ ਦੇ ਅੰਦਰ ਹੋਰ ਸ਼ੌਕ ਪੈਦਾ ਹੋਵੇ। ਔਰ ਜਿਹੜੇ ਲੋਕ ਆਪਣੀਆਂ ਕਿਤਾਬਾਂ ਛਪਾ ਨਹੀਂ ਸਕਦੇ, ਉਹਨਾਂ ਦਾ ਕੰਮ ਹੈ ਕਿ ਉਹਨਾਂ ਨਾਲ ਰਾਬਤੇ ਕਰਕੇ ਤਾਂ ਉਹਨਾਂ ਦੀਆਂ ਕਿਤਾਬਾਂ ਛਾਪਣ, ਫਿਰ ਅਸੀਂ ਆਪਣੇ ਉਸ ਮਕਸਦ ਨੂੰ ਹਾਸਿਲ ਕਰ ਸਕਾਂਗੇ ਕਿ ਪੰਜਾਬੀ ਜ਼ੁਬਾਨ ਜਿਹੜੀ, ਲੇਕਿਨ ਅਲਹਮਦੁਲਿਲਾ ਅੱਜ ਜਿਹੜਾ ਵੇਲਾ ਜਾ ਰਿਹਾ, ਮੈਂ FM ਰੇਡੀਓ ਨੂੰ ਵੀ ਇਸ ਗੱਲ ਦੀ ਜਿਹੜੀ ਹੈ ਉਹ ਵੀ ਮੈਂ ਦੋ ਹੱਥਾਂ ਨਾਲ ਸਲਾਮ ਕਰਦਾ ਕਿ ਇਹਨਾਂ ਦੀ ਵਜ੍ਹਾ ਨਾਲ ਵੀ ਸਾਡੀ ਪੰਜਾਬੀ ਜਿਹੜੀ ਹੈ ਬਹੁਤ ਅੱਗੇ ਵਧੀ ਹੈ। ਅੱਜ ਜਿਹੜਾ ਮਰਜ਼ੀ FM ਹੈ, ਭਾਵੇਂ ਦੁਬਈ 'ਚ ਹੈ, ਕੈਨੇਡਾ 'ਚ ਹੈ, ਪਾਕਿਸਤਾਨ 'ਚ, ਲੈਲਪੁਰ ਦੇ ਵਿੱਚ ਸਾਡੇ ਜਿੰਨੇ FM ਨੇ, ਕੋਈ ਐਸਾ ਨਹੀਂ ਹੈ ਜਿੱਥੇ ਪੰਜਾਬੀ ਦੇ ਪ੍ਰੋਗਰਾਮ ਨਹੀਂ ਚੱਲਣ ਡਿਆ। ਲੋਕ ਪੰਜਾਬੀ ਦੇ ਪ੍ਰੋਗਰਾਮ ਸੁਣ ਰਹੇ ਆ, ਪੰਜਾਬੀ ਦੇ ਗਾਣੇ ਸੁਣ ਰਹੇ ਆ, ਪੰਜਾਬੀ ਗੁਫ਼ਤਗੂ ਸੁਣ ਰਿਹਾ, ਗੱਲਕੱਥ ਸੁਣ ਰਿਹਾ। ਸਾਡੀ ਮਾਂ ਬੋਲੀ ਆਪਣੇ ਤੌਰ 'ਤੇ ਅੱਗੇ ਵੱਧਦੀ ਪਈ ਹੈ, ਲੇਕਿਨ ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਹੀ ਕੰਮ ਕਰਨਾ ਚਾਹੀਦਾ। ਛੱਡਦੇ ਪੰਜਾਬ ਤੋਂ ਸਾਡੀਆਂ ਕੁਝ ਮਜਬੂਰੀਆਂ ਨੇ, ਉਹਨਾਂ ਦੀਆਂ ਨਹੀਂ ਹੈ, ਉਹਨਾਂ ਦੀਆਂ ਮਜਬੂਰੀਆਂ ਨਹੀਂ ਹੈ, ਸਾਡੀਆਂ ਮਜਬੂਰੀਆਂ ਨੇ ਸਾਡੇ। ਉਹਨਾਂ ਦੀ ਸਭ ਤੋਂ ਵੱਡੀ ਗੱਲ ਤਾਂ ਹੈ ਕਿ ਉਹ ਉਹਨਾਂ ਦੀ ਜਿਹੜੀ ਜ਼ੁਬਾਨ ਪੰਜਾਬੀ ਉਹਨਾਂ ਵਾਸਤੇ ਹੈ, ਉਹਨਾਂ ਲਈ ਇਸ ਤਰ੍ਹਾਂ ਵਾ ਜਿਸ ਤਰ੍ਹਾਂ ਸਾਡੀ ਅਰਬੀ ਹੈ। ਜਿੱਦਾਂ ਅਸੀਂ, ਸਾਡੀ ਕੋਈ ਅਰਬੀ ਨੂੰ ਸਮਝੇ ਨਾ ਸਮਝੇ, ਅਸੀਂ ਉਹਨੂੰ ਪ੍ਰਮੋਟ ਕਰਨਾ, ਅਸੀਂ ਚਾਹੁੰਦੇ ਕਿ ਲੋਕ ਅਰਬੀ ਤੋਂ ਜਾਣੂ ਹੋਣ। ਔਰ ਇਹ ਉਹਨਾਂ ਦਾ ਹੱਕ ਬਣਦਾ ਹੈ ਕਿ ਉਹ ਗੁਰਮੁਖੀ ਨੂੰ ਆਮ ਕਰਨ, ਉਹ ਜ਼ਿਆਦਾ ਮਿਹਨਤ ਕਰਨ, ਜ਼ਿਆਦਾ ਸਰਮਾਇਆਕਾਰੀ ਕਰਕੇ ਲੋਕਾਂ ਤੱਕ ਉਹ ਪੰਜਾਬੀ ਨੂੰ ਪੜ੍ਹਾਉਣ, ਤਾਂ ਕਿ ਉਹ ਪੰਜਾਬੀ ਉਹਨਾਂ ਦੀ ਮਜ਼ਹਬੀ ਜ਼ੁਬਾਨ ਹੈ। ਅਗਰ ਲੋਕ ਗੁਰਮੁਖੀ ਤੋਂ, ਪੰਜਾਬੀ ਤੋਂ ਆਸ਼ਨਾ ਹੋਣਗੇ, ਵਾਕਫ ਹੋਣਗੇ, ਉਹ ਜਾਣਕਾਰੀ ਹੋ ਜਾਏਗੀ, ਤਾਂ ਫਿਰ ਗੁਰੂ ਨਾਨਕ ਨੂੰ ਵੀ ਪੜ੍ਹਿਆ ਜਾ ਸਕਦਾ ਹੈ, ਫਿਰ ਸ਼ਿਵ ਕੁਮਾਰ ਬਟਾਲਵੀ ਨੂੰ ਪੜ੍ਹਿਆ ਜਾ ਸਕਦਾ ਹੈ। ਔਰ ਜਿਹੜੇ ਸਾਡੇ ਬਾਬਾ ਫਰੀਦ ਸਾਹਿਬ ਨੇ, ਸ਼ਾਹ ਹੁਸੈਨ ਨੇ, ਬਾਹੂ ਸੁਲਤਾਨ ਨੇ, ਇਹ ਜਿੰਨੇ ਸਾਡੇ ਮੀਆਂ ਮੁਹੰਮਦ ਬਖਸ਼ ਰਹਿਮਤੁੱਲਾਹ, ਇਹ ਜਿਹੜੇ ਲੋਕ ਨੇ ਸਾਡੇ, ਇਹ ਉਹ ਲੋਕ ਨੇ ਜਿਹੜੇ ਦੋਵਾਂ ਬੰਨੇ ਪਹਿਲੇ ਵੀ ਪੜ੍ਹੇ ਜਾਂਦੇ ਆ, ਲੇਕਿਨ ਜ਼ਰੂਰਤ ਇਸ ਗੱਲ ਦੀ ਹੈ ਜਿਹੜੇ ਉੱਧਰ ਬੈਠੇ ਹੋਏ ਲੋਕ ਨੇ, ਜਿੱਦਾਂ ਕੈਨੇਡਾ, ਆਸਟ੍ਰੇਲੀਆ 'ਚ ਸਾਡੇ ਸਿੱਖ ਭਰਾ ਬੈਠੇ ਹੋਏ ਨੇ, ਸਿੰਘ ਭਰਾ ਸਾਡੇ ਬੈਠੇ ਹੋਏ ਨੇ, ਪੰਜਾਬੀ ਨਾਲ ਮੁਹੱਬਤਾਂ ਵੀ ਕਰਦੇ ਨੇ, ਉਹਨਾਂ ਨੂੰ ਚਾਹੀਦਾ ਕਿ ਪੰਜਾਬੀ ਕਿਤਾਬਾਂ ਦੇ ਅਲੱਥੇ ਕਰਨ, ਯਾਨੀ ਕਿ ਇੱਧਰ ਕਿਸੇ ਦੀ ਡਿਊਟੀ ਲਾਉਣ ਕਿ ਉਹ ਇੱਧਰੋਂ ਜਿਹੜੀਆਂ ਸ਼ਾਹਮੁਖੀ 'ਚ ਛਪੀਆਂ ਹੋਈਆਂ ਕਿਤਾਬਾਂ ਨੇ ਉਹਨਾਂ ਨੂੰ ਗੁਰਮੁਖੀ ਕਰਕੇ ਛਾਪਿਆ ਜਾਏ, ਜਿਹੜੀਆਂ ਗੁਰਮੁਖੀ 'ਚ ਛਪੀਆਂ ਹੋਈਆਂ ਕਿਤਾਬਾਂ ਨੇ ਉਹਨਾਂ ਨੂੰ ਸ਼ਾਹਮੁਖੀ 'ਚ ਛਾਪਿਆ ਜਾਏ, ਤਾਂ ਕਿ ਇੱਧਰਲੇ ਲਿਖਾਰੀਆਂ ਨੂੰ ਉਹ ਪੜ੍ਹ ਸਕਣ ਔਰ ਉੱਧਰਲੇ ਲਿਖਾਰੀਆਂ ਨੂੰ ਲੈਂਦੇ ਪੰਜਾਬ 'ਚ ਪੜ੍ਹਿਆ ਜਾਏ, ਅਤੇ ਫਿਰ ਪੰਜਾਬੀ ਅੱਗੇ ਵਧੇਗੀ। ਅਸੀਂ ਉਹਨਾਂ ਜਿੰਨੀਆਂ ਅਸੀਂ ਗੱਲਾਂ ਕਰਦੇ ਹਾਂ ਨਾ, ਅਸੀਂ ਥੱਕ ਗਏ ਹਾਂ ਯਾਰ, ਅਸੀਂ ਬਹੁਤ ਗੱਲਾਂ ਕਰਦੇ ਹਾਂ। ਤੁਸੀਂ ਸੁਬਹਾ ਤੋਂ ਲੈ ਕੇ ਸ਼ਾਮ ਤੱਕ ਖਬਰੇ ਕਿੰਨੇ ਇੰਟਰਵਿਊ ਕਰਦੇ ਹੋ, ਜਗ੍ਹਾ ਜਗ੍ਹਾ 'ਤੇ ਚੈਨਲ ਬਣੇ ਹੋਏ ਨੇ, ਜਿੱਦਾਂ ਇੱਕ ਇੱਕ ਦੇ ਮਸੀਤ ਮੰਦਰ ਹੁੰਦੇ ਸੀ ਕਿਸੇ ਦੌਰ ਦੇ ਵਿੱਚ, ਇੰਝ ਹੀ ਚੈਨਲ ਬਣੇ ਹੋਏ ਆ, ਲੇਕਿਨ ਅਸੀਂ ਸੱਚੀ ਮੁੱਚੀ ਵਾਲਾ ਜਿਹੜਾ ਕੰਮ ਹੈ ਉਹਦੇ ਤੋਂ ਦੂਰ ਹੁੰਦੇ ਜਾ ਰਹੇ ਹਾਂ, ਅਤੇ ਅਸੀਂ ਆਪਣੇ ਆਪ ਨੂੰ ਪ੍ਰਮੋਟ ਕਰਨ ਲੱਗ ਗਿਆ, ਨਾ ਕਿ ਮਾਂ ਬੋਲੀ ਨੂੰ ਪ੍ਰਮੋਟ ਕਰਦੇ, ਅਸੀਂ ਆਪਣੇ ਕਲਚਰ ਨੂੰ ਪ੍ਰਮੋਟ ਕਰਦੇ। ਮੈਂ ਚਾਹੁੰਦਾ ਕਿ ਮੈਂ ਮਾਂ ਬੋਲੀ 'ਤੇ ਗੱਲਾਂ ਕਰਾਂ, ਮੈਂ ਆਪਣੇ ਕਲਚਰ 'ਤੇ ਗੱਲਾਂ ਕਰਕੇ ਆਪ ਵੱਡਾ ਹੋਵਾਂ। ਨਹੀਂ, ਜਿੰਨੀ ਦੇਰ ਤੱਕ ਅਸੀਂ ਆਪਣੀ ਮਾਂ ਬੋਲੀ ਨੂੰ ਆਪਣੇ ਖਿੜੇ ਮੱਥੇ ਸਿਰ ਨਹੀਂ ਰੱਖਾਂਗੇ, ਉਨੀ ਦੇਰ ਤੱਕ ਅਸੀਂ ਆਪਣੇ ਜ਼ੁਬਾਨ ਨੂੰ, ਆਪਣੇ ਕਲਚਰ ਨੂੰ ਪੂਰੀ ਦੁਨੀਆ 'ਤੇ ਨਹੀਂ ਫੈਲਾ ਸਕਦੇ। ਇਹੀ ਦੁੱਖ ਹੈ, ਇਹੀ ਦੁੱਖ ਹੈ। ਹੁਣ ਉਹਨਾਂ ਦੀਆਂ ਦੋ ਬੇਟੀਆਂ ਦੋਨੇ ਬਿਮਾਰ ਹੈ, ਜੁਗ ਨੂੰ ਸਭ ਦੀਆਂ ਉਹ ਚਾਰ ਪਾਈ 'ਤੇ ਆ, ਫਿਰ ਵੀ ਨਹੀਂ ਸਕਦੀਆਂ। ਜਿੱਦਾਂ ਮੈਂ ਪਹਿਲੇ ਤੁਹਾਡੇ ਸਵਾਲ 'ਚ ਇੱਕ ਗੱਲ ਕੀਤੀ ਸੀ, ਉਹਦੇ 'ਚ ਇਹਦਾ ਜਵਾਬ ਹੈ। ਅਸਲ ਚੀਜ਼ ਇਹੀ ਹੈ ਕਿ ਜਿਉਂਦਿਆਂ ਨੂੰ ਹੀ ਸਾਨੂੰ ਚਾਹੀਦਾ ਕਿ ਅਸੀਂ ਉਹਨਾਂ ਦਾ ਆਦਰ ਮਾਣ ਕਰੀਏ, ਅਸੀਂ ਉਹਨਾਂ ਦੇ ਦੁੱਖ 'ਚ ਸ਼ਾਮਿਲ ਹੋਈਏ। ਹੁਣ ਦੇਖੋ ਨਾ ਕਿ ਅਸੀਂ ਸਰਮਾਇਆਕਾਰੀ ਬਾਕੀ ਤਾਂ ਅਸੀਂ ਸਾਰੀ ਕਰ ਰਹੇ ਹਾਂ, ਔਰ ਦੁੱਖ ਵਾਲੀ ਗੱਲ ਇਹ ਹੈ ਕਿ ਜਿਹੜੇ ਚੈਨਲ ਵਾਲੇ ਆਉਂਦੇ ਆ ਨਾ, ਅੱਛਾ, ਉਹਨਾਂ ਦੇ ਦੁੱਖ ਦੁਖਾ ਕੇ ਆਪਣੇ ਚੈਨਲ ਨੂੰ ਵੱਡਾ ਕਰਨ ਡਿਆ।
उन्हां दीआं परेशानियां दिखा के उन्हां नूं वड्डा करन डे आ। हत्ता कि उन्हां दे दुख भी मिटाउणे चाहीदे आ, उन्हां दे दुख घटाउणे चाहीदे आ। हुण तुसीं इंटरव्यू अज मेरा करन आए हो, जिस तरह बैठे हो, होर दोस्तां दा वी जाहिर है कि तुसीं करने ने, पंजाबी दे हवाले नाल गल्लबात वी होणी आ। ਇਹ ਜਿਹੜੇ ਤੁਹਾਡੇ ਵੱਡਕੇ ਆ, ਮੈਂ ਉਹਨਾਂ ਦੇ ਅੱਗੇ ਬੇਨਤੀ ਕਰਾਂਗਾ, ਜਿਹੜੇ ਤੁਹਾਡੇ ਆਗੂ ਨੇ ਜਿਹੜੇ ਇਸ ਚੈਨਲ ਨੂੰ ਚਲਾ ਰਹੇ ਨੇ, ਮੈਂ ਉਹਨਾਂ ਦੇ ਅੱਗੇ ਬੇਨਤੀ ਜ਼ਰੂਰ ਕਰਾਂਗਾ ਕਿ ਕੰਮ ਦਾ ਕੰਮ ਜਦੋਂ ਅਜਿਹੇ ਲੋਕਾਂ ਦਾ ਇੰਟਰਵਿਊ ਤੁਸੀਂ ਕਰਦੇ ਹੋ ਜਿੱਦਾਂ ਬਾਬਾ ਜੁਗਨੂ ਹੈ, ਹੋਰ ਕੁਝ ਲੋਕ ਨੇ, ਅਲੀ ਜ਼ੁਲਫੀ ਦਾ ਵੀ ਅੱਜ ਕੱਲ੍ਹ ਫਾਲਜ ਹੋਇਆ ਹੋਇਆ, ਉਹਦੇ ਵੀ ਵਿਚਾਰੇ ਦੇ ਹਾਲਾਤ ਜਿਹੜੇ ਨੇ ਉਹ ਠੀਕ ਨਹੀਂ ਹੈ, ਜਦੋਂ ਐਸਿਆਂ ਲੋਕਾਂ ਦੇ ਇੰਟਰਵਿਊ ਕੀਤੇ ਜਾਣ ਤਾਂ ਕੰਮ ਦਾ ਕੰਮ ਚੈਨਲ ਜਿਹੜਾ ਹੈ ਉਹਨਾਂ ਦੀ ਮਾਲੀ ਮੁਆਵਨਤ ਜਿਹੜੀ ਹੈ ਉਹ ਵੀ ਜ਼ਰੂਰ ਕਰਕੇ, ਉਹਨਾਂ ਦਾ ਜਿਸ ਵੇਲੇ ਇੰਟਰਵਿਊ ਕਰਕੇ ਆਏ ਅਤੇ ਉਹਨਾਂ ਦੀ ਮਾਲੀ ਮੁਆਵਨਤ ਵੀ ਕਰਕੇ, ਕਮ ਜ਼ਾ ਕਮ ਚਲੋ ਉਹਨਾਂ ਦਾ ਇੱਕ ਮਹੀਨਾ ਹੀ ਲੰਘੇ ਅਤੇ ਉਹ ਆਪਣੀਆਂ ਵਿਚਾਰੇ ਤਸਵੀਰਾਂ ਖਿਚਵਾ ਲੈਂਦੇ ਨੇ। ਇੰਟਰਵਿਊ ਦੇਖ ਕੇ ਉਹਨਾਂ ਦੀ ਗੁਰਬਤ ਹੋਰ ਨਸ਼ਰ ਹੁੰਦੀ ਹੈ, ਉਹਨਾਂ ਦਾ ਅਦਬ ਨਹੀਂ ਪ੍ਰਮੋਟ ਹੁੰਦਾ, ਤੁਸੀਂ ਉਹਨਾਂ ਦਾ ਅਦਬ ਪ੍ਰਮੋਟ ਨਹੀਂ ਕਰ ਰਹੇ, ਤੁਸੀਂ ਤਾਂ ਉਹਨਾਂ ਦੀ ਗੁਰਬਤ ਪ੍ਰਮੋਟ ਕਰ ਰਹੇ ਹੋ। ਤੁਸੀਂ ਤਾਂ ਲੋਕਾਂ ਨੂੰ ਦੱਸ ਰਹੇ ਹੋ, ਅੱਜ ਵੀ ਅਸੀਂ ਦੱਸਦੇ ਹਾਂ ਕਿ ਸਾਗਰ ਸਦੀਕੀ ਫੁੱਟਪਾਥ ਦੇ ਉੱਤੇ ਮਰ ਗਿਆ, ਹਾਂਜੀ ਉਹ ਇਤਨਾ ਬੜਾ ਸ਼ਾਇਰ ਸੀ, ਉੱਥੇ ਫੌਤ ਹੋ ਗਏ, ਸੀੜੀਆਂ 'ਚ ਫੌਤ ਹੋ ਗਏ, ਬਾਅਦ 'ਚ ਅਸੀਂ ਉਹਦੀ ਜਿਸ ਪੇਂਟਰ ਨੇ ਉਹਦੀ ਉਹ ਤਸਵੀਰ ਬਣਾਈ ਜਿਹਦੇ ਨਾਲ ਉਹ ਫੁੱਟਪਾਥ 'ਤੇ ਬੈਠੇ ਹੋਏ ਆ ਇੱਕ ਲੋਈ ਲੈ ਕੇ ਟਾਕੀਆਂ ਵਾਲੀ ਜਿਹਨੂੰ ਰਿੱਲੀ ਕਹਿੰਦੇ ਆ, ਅਤੇ ਉਹ ਤਸਵੀਰ ਜਿਹੜੀ ਆ ਉਹ ਲੱਖਾਂ ਡਾਲਰਾਂ ਵਿੱਚ ਵਿਕਣ ਡਈ ਹੈ, ਅਤੇ ਜਦੋਂ ਆਪ ਜਿੰਦਾ ਸੀ ਉਹਨੂੰ ਅਸੀਂ 10 ਰੁਪਏ ਵੀ ਨਹੀਂ ਦਿੱਤੇ ਇੱਕ ਟਾਈਮ ਦੀ ਰੋਟੀ ਖਾ ਲਾ। ਅਸਲ ਚੀਜ਼ ਇਹ ਹੈਗੀ ਆ ਕਿ ਜਿਹੜੇ ਪੰਜਾਬੀ ਨਾਲ ਪਿਆਰ ਕਰਦੇ ਆ, ਮੈਂ ਫਿਰ ਕਹਾਂਗਾ ਕਿ ਅਗਰ ਤਾਂ ਸੱਚੀ ਮੁੱਚੀ ਪਿਆਰ ਕਰਦੇ ਨੇ ਲੋਕ ਜਿਹੜੇ ਪੰਜਾਬੀ ਨਾਲ, ਜਿਹੜੇ ਚੈਨਲ ਬਣਾ ਕੇ ਬੈਠੇ ਹੋਏ ਨੇ, ਜਿਹੜੇ ਰਸਾਲੇ ਛਾਪ ਰਹੇ ਨੇ, ਜਾਂ ਜਿਹੜੇ ਵੱਡੇ ਵੱਡੇ ਪ੍ਰੋਗਰਾਮ ਕਰ ਰਹੇ ਨੇ ਕਿ ਲੋਕ ਸਭਾ ਦੇ ਪ੍ਰੋਗਰਾਮ ਨਾਮ ਦਾ ਠੇਕਾ ਚੱਕਿਆ ਹੋਇਆ, ਕਰੋੜਾਂ ਰੁਪਈਆ ਸਾਲਾਨਾ ਉਹ ਵੱਡਿਆਂ ਪ੍ਰੋਗਰਾਮਾਂ 'ਤੇ ਲਾਉਂਦੇ ਆ, ਮੈਂ ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਉਹਨਾਂ ਲੋਕਾਂ ਨੂੰ ਦੇਖਣ ਜਿਨ੍ਹਾਂ ਨੂੰ ਤੁਸੀਂ ਵੇਚ ਕੇ ਅਤੇ ਵੱਡੇ ਬਣਨ ਡਏ ਹੋ, ਉਹਨਾਂ ਦੇ ਹਾਲਾਤਾਂ 'ਤੇ ਵੀ ਗੌਰ ਕਰੋ, ਉਹਨਾਂ ਦੇ ਹਾਲਾਤ ਬਦਲਣ ਦੀ ਵੀ ਕੋਸ਼ਿਸ਼ ਕਰੋ, ਉਹਨਾਂ ਦੀਆਂ ਕਿਤਾਬਾਂ ਅੱਜ ਤੁਸੀਂ ਜਿੰਨੇ ਕਾਲਜਾਂ ਦੇ ਵਿੱਚ ਲੈਕਚਰਾਰ ਬੈਠੇ ਨੇ, ਡੀਨ ਬੈਠੇ ਨੇ, ਪ੍ਰਿੰਸੀਪਲ ਬੈਠੇ ਨੇ, ਕਿਹਨਾਂ ਨੂੰ ਪੜ੍ਹ ਕੇ ਇੱਥੇ ਤੱਕ ਪਹੁੰਚੇ ਹੋਏ ਆ, ਕਿਹਨਾਂ ਨੂੰ ਪੜ੍ਹਿਆ ਇਹਨਾਂ ਨੇ ਉਹਨਾਂ ਲੋਕਾਂ ਨੂੰ ਵੀ ਪੜ੍ਹਿਆ ਵਾ ਜਿਨ੍ਹਾਂ ਨੇ ਫੁੱਟਪਾਥਾਂ 'ਤੇ ਬੈਠ ਕੇ ਸ਼ਾਇਰੀ ਕੀਤੀ ਹੈ, ਜਿਨ੍ਹਾਂ ਨੇ ਆਸਥਾਨਿਆਂ 'ਤੇ ਬੈਠ ਕੇ ਸ਼ਾਇਰੀ ਕੀਤੀ ਹੈ, ਜਿਨ੍ਹਾਂ ਨੇ ਭੁੱਖ ਨਾਲ ਲੜਦੇ ਹੋਏ ਸ਼ਾਇਰੀ ਕੀਤੀ ਹੈ, ਉਹਨਾਂ ਨੂੰ ਪੜ੍ਹ ਕੇ ਤਾਂ MPhil ਅਤੇ PhDਆਂ 'ਤੇ MA ਕਰਨ ਡਿਆ, ਲੇਕਿਨ ਉਹਨਾਂ ਵੱਲ ਧਿਆਨ ਨਹੀਂ ਕਰ ਰਹੇ, ਉਹਨਾਂ ਵੱਲ ਧਿਆਨ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਉਹਨਾਂ ਨੂੰ ਅੱਗੇ ਨਹੀਂ ਵਧਾਓਗੇ ਫਿਰ ਇਹ ਕੰਮ ਮੁੱਕ ਜਾਏਗਾ। ਕਿਤਾਬ ਤਾਂ ਪਹਿਲੇ ਕੋਈ ਪੜ੍ਹਨ ਲਈ ਤਿਆਰ ਨਹੀਂ ਹੈ, ਨਵੇਂ ਲੋਕ ਕਿੱਦਾਂ ਲਿਖਣ ਵਾਲੇ ਆਉਣਗੇ, ਨਵੇਂ ਲੋਕ ਲਿਖਣ ਵਾਲੇ ਨਹੀਂ ਆਉਣਗੇ। ਕ੍ਰਿਕਟ ਦੇ ਢਾਂਚੇ ਨੂੰ ਤੁਸੀਂ ਠੀਕ ਕਰਨ ਵਾਸਤੇ ਕਰੋੜਾਂ ਰੁਪਇਆਂ ਦਾ ਬਜਟ ਕੱਢ ਦਿਓ ਕਿ ਡੋਮੈਸਟਿਕ ਠੀਕ ਕਰ ਲਓ, ਹਾਕੀ ਠੀਕ ਕਰ ਲਓ, ਫੁੱਟਬਾਲ ਠੀਕ ਕਰ ਲਓ, ਇਹ ਠੀਕ ਕਰ ਲਓ, ਮਿਊਜ਼ੀਕਲ ਪ੍ਰੋਗਰਾਮ ਦੀ ਇਹ ਉਹ ਯਾਰ ਜਿਹੜੇ ਲੋਕ ਲਖਾਰੀ ਨੇ ਇਹਨਾਂ ਨੂੰ ਕਿੰਨੇ ਠੀਕ ਕਰਨਾ ਆ ਕੇ, ਇਹ ਰੱਬ ਦੇ ਬਣਾਏ ਹੋਏ, ਇਹਨਾਂ ਨੂੰ ਰੱਬ ਹੀ ਠੀਕ ਕਰੇਗਾ, ਤੁਹਾਡਾ ਕੋਈ ਹੱਕ ਨਹੀਂ ਕਿ ਤੁਸੀਂ ਇਹਨਾਂ ਵਾਸਤੇ ਕੁਝ ਕਰਨਾ। ਇਹਨਾਂ ਵਾਸਤੇ ਇਹਨਾਂ ਲੋਕਾਂ ਨੂੰ ਕਰਨਾ ਚਾਹੀਦਾ, ਅਗਰ ਲਖਾਰੀ ਚਲੇ ਜਾਣਗੇ ਤਾਂ ਇਹ ਕਿਹਨਾਂ ਨੂੰ ਪੜ੍ਹਨਗੇ, ਗੁਲੂਕਾਰ ਕਿਹਨਾਂ ਨੂੰ ਗਾਏਗਾ, ਸਮਝਦੇ ਹੋ ਨਾ, ਫਿਲਮਾਂ ਕਿੱਥੋਂ ਬਣਾਉਣਗੇ ਅਗਰ ਲਖਾਰੀ ਨਹੀਂ ਹੈ। ਔਰ ਸਾਡੀ ਬਦਕਿਸਮਤੀ ਇਹ ਹੈ ਕਿ ਅੱਜ ਪਾਕਿਸਤਾਨ ਦੇ ਅੰਦਰ ਮੈਂ ਗੱਲ ਕਰਾਂਗਾ, ਇੰਡੀਆ ਦੇ ਵਿੱਚ, ਮੈਂ ਉੱਧਰਲੇ ਪੰਜਾਬ ਦੇ ਵਿੱਚ ਫਿਰ ਲਖਾਰੀ ਦੀ ਕੁਝ ਨਾ ਕੁਝ ਮਾਮਲਾਤ ਹੈ, ਔਰ ਇਹ ਨਹੀਂ ਹੈ ਕਿ ਸਿਰਫ ਹਕੂਮਤਾਂ ਜ਼ਿੰਮੇਦਾਰ ਨੇ, ਨਾ ਨਾ ਨਾ, ਇੱਥੇ ਦੇ ਪਬਲਿਸ਼ਰ ਜ਼ਿੰਮੇਦਾਰ ਨੇ, ਇੱਥੇ ਦੇ ਡਾਇਰੈਕਟਰ ਜ਼ਿੰਮੇਦਾਰ ਨੇ। ਤੁਸੀਂ ਅੰਦਾਜ਼ਾ ਕਰੋ ਕਿ ਹਾਲੀਵੁੱਡ ਤੁਸੀਂ ਚਲੇ ਜਾਓ, ਅਗਰ ਡਾਇਰੈਕਟਰ ਦਾ ਘਰ ਹੈ ਨਾ ਪੋਸ਼ ਇਲਾਕੇ ਦੇ ਵਿੱਚ, ਤਾਂ ਪਿਛਲੀ ਗਲੀ 'ਚ ਰਾਈਟਰ ਰਹਿ ਰਿਹਾ ਹੁੰਦਾ। ਅਗਰ ਪਬਲਿਸ਼ਰ ਦਾ ਘਰ ਕਿਸੇ ਬਹੁਤ ਵੱਡੇ ਇਲਾਕੇ 'ਚ ਹੈ ਅਤੇ ਗੁਆਂਢ ਦੇ ਵਿੱਚ ਉਹਦੇ ਰਾਈਟਰ ਹੁੰਦਾ ਫਿਲਮ ਦਾ, ਜਾਂ ਕਿਤਾਬਾਂ ਲਿਖਣ ਵਾਲਾ ਅਫਸਾਨਾ ਨਗਾਰ ਹੁੰਦਾ। ਸਾਡੇ ਇੱਥੇ ਇਹ ਹੈ ਕਿ ਪੋਸ਼ ਇਲਾਕੇ ਦੇ ਵਿੱਚ ਡਾਇਰੈਕਟਰ ਰਹਿੰਦਾ ਵਾ ਅਤੇ ਰਾਈਟਰ ਕਿਸੇ ਕੱਚੀ ਬਾਦੀ 'ਚ ਰਹਿੰਦਾ। ਉਹਨੂੰ ਕੱਚੀ ਬਾਦੀ 'ਚੋਂ ਕਿੰਨੇ ਕਰਨਾ, ਉਹਨੂੰ ਤੁਸੀਂ ਪੈਸੇ ਕਦੋਂ ਪੂਰੇ ਦੇਣੇ ਨੇ? ਅਸੀਂ ਰੇਡੀਓ 'ਤੇ ਪ੍ਰੋਗਰਾਮ ਕਰਨ ਚੱਲ ਜਾਂਦੇ ਹਾਂ, 3 ਮਹੀਨੇ ਬਾਅਦ ਇੱਕ ਪ੍ਰੋਗਰਾਮ ਮਿਲਦਾ ਵੀ 1000 ਰੁਪਇਆ 1100 ਰੁਪਏ ਦਾ, ਕੀ ਕਰੇਗਾ ਰਾਈਟਰ? ਅਗਰ ਸ਼ਾਇਰੀ 'ਤੇ ਬੈਠੇਗਾ ਕੀ ਕਰੇਗਾ? ਗੁਲੂਕਾਰ ਨੂੰ ਤੁਸੀਂ ਸੱਦ ਲੈਂਦੇ ਹੋ 5 ਲੱਖ ਰੁਪਇਆ ਦੇ ਕੇ, ਰਾਹਤ ਨੂੰ ਸੱਦ ਲੈਣਾ, ਹੈਂਜੀ? ਇੱਕ ਮੁਸ਼ਾਇਰਾ ਤੁਸੀਂ ਉਹ ਨਹੀਂ ਕਰਾ ਸਕਦੇ ਜਿਹਦੇ ਵਿੱਚ ਇੱਕ ਲਿਖਾਰੀਆਂ ਨੂੰ ਬੁਲਾ ਕੇ ਤੁਸੀਂ 1 ਲੱਖ ਰੁਪਇਆ ਦੇ ਦਿਓ ਉਹਨਾਂ ਨੂੰ, 10 ਜਣਿਆਂ ਨੂੰ ਦੇ ਦਿਓ, 20 ਜਣਿਆਂ ਨੂੰ ਦੇ ਦਿਓ, ਤਾਂ ਵੀ ਖੁਸ਼ ਹੋ ਜਾਂਦੇ ਹੋ। ਰਾਈਟਰ ਨੂੰ ਅਸੀਂ ਮਾਰ ਰਹੇ ਹਾਂ। ਅੱਜ ਜਿੰਨੇ ਅੱਜ ਠੇਕੇਦਾਰ ਬਣੇ ਹੋਏ ਆ ਨਾ, ਕਿ ਜਿਹੜੇ ਪੰਜਾਬੀ ਨੂੰ ਪ੍ਰਮੋਟ ਕਰ ਰਿਹਾ, ਸ਼ਾਇਰਾਂ ਨੂੰ ਪ੍ਰਮੋਟ ਕਰ ਰਿਹਾ, ਕਿਤਾਬ ਨੂੰ ਪ੍ਰਮੋਟ ਕਰ ਰਿਹਾ, ਮੈਂ ਸਮਝਦਾ ਇਹਨਾਂ 'ਚ ਉਹ ਆਪਣੇ ਆਪ ਨੂੰ ਜ਼ਿੰਦਾ ਕਰ ਰਿਹਾ, ਸ਼ਾਇਰਾਂ ਦਾ ਗਲਾ ਘੁੱਟ ਰਿਹਾ, ਲਿਖਾਰੀਆਂ ਦਾ ਗਲਾ ਘੁੱਟ ਰਿਹਾ, ਉਹ ਤਾਂ ਮਰੀ ਜਾ ਰਿਹਾ, ਉਹਨਾਂ ਦੇ ਤਾਂ ਸਾਹ ਔਖੇ ਹੋਏ, ਉਹਨਾਂ ਨੂੰ ਤਾਂ ਕੋਈ ਨਹੀਂ ਪੁੱਛ ਰਿਹਾ। ਜ਼ਰੂਰਤ ਇਸ ਚੀਜ਼ ਦੀ ਹੈ। ਹੁਣ ਸਾਡੇ ਕੋਲ ਸਵਾਣੀਆਂ ਨੇ ਲਿਖਣ ਵਾਲੀਆਂ, ਸ਼ਾਇਰਾਂ ਬਹੁਤ ਥੋੜ੍ਹੀਆਂ ਨੇ, ਬਹੁਤ ਥੋੜ੍ਹੀਆਂ, ਅਗਰ ਹੈ ਵੀ ਨਹੀਂ ਕੀ ਕਰਨ ਉਹ। ਹੁਣ ਮੈਂ ਹੀ ਹਾਂ, ਮੈਂ ਅਲਹਮਦੁਲਿਲਾ ਸ਼ੁਕਰ ਹੈ ਅੱਲਾ ਪਾਕ ਦਾ ਕਿ ਰੱਬ ਸੋਹਣੇ ਦਾ ਕਰਮ ਹੈ, ਮੈਂ ਕਦੀ ਨਹੀਂ ਕਿਹਾ ਕਿ ਮੇਰੇ ਲਈ ਕੁਛ ਕਰੋ, ਮੈਨੂੰ ਨਹੀਂ ਜ਼ਰੂਰਤ ਹੈ, ਰੱਬ ਸੋਹਣੇ ਦਾ ਬੜਾ ਅਹਿਸਾਨ ਹੈ, ਅੱਛਾ ਖਾਂਦੇ ਹਾਂ, ਔਲਾਦ ਅੱਛੀ ਆ, ਵਾਲਦੈਨ ਅੱਛੇ ਸੀ, ਘਰ ਵਾਲਿਆਂ ਨੂੰ, ਫਿਰ ਅਸੀਂ ਕਾਸ਼ਤਕਾਰੀ ਲੋਕ ਸਾਂ,
ਵਾਹੁਣ ਬੀਜਣ ਵਾਲੇ ਵਾਹੁਣ ਵਾਲੇ ਖਾਣ ਵਾਲੇ ਜ਼ਮੀਨਾਂ ਭਾਵਾਂ 'ਚ ਮੁੱਕ ਗਈਆਂ ਵਾ ਲੇਕਿਨ ਫਿਰ ਵੀ ਪਿੰਡੋਂ ਕੁਛ ਨਾ ਕੁਛ ਸੁਗਾਤਾਂ ਆ ਜਾਂਦੀਆਂ ਨੇ ਠੀਕ ਹੈਗੀਆਂ ਲੇਕਿਨ ਉਹ ਲੋਕ ਇੱਕ ਬੰਦਾ ਲੂਮਾਂ 'ਤੇ ਕੰਮ ਕਰ ਰਿਹਾ ਅਤੇ ਜੁਮੇਲ ਦਿਨ ਮੁਸ਼ਾਇਰਾ ਪੜ੍ਹਨ ਜਾਂਦਾ ਉਹ ਕੋਈ ਕਿਰਾਇਆ ਵੀ ਨਹੀਂ ਹੁੰਦਾ ਜਿਸ ਵੇਲੇ ਮੁਸ਼ਾਇਰੇ 'ਚ ਜਾਂਦਾ ਸੀ ਉਹਨੂੰ ਮਹਿਮਾਨੇ ਖਸੂਸੀ ਬੁਲਾ ਕੇ ਉੱਚੀ ਜਗ੍ਹਾ 'ਤੇ ਬਿਠਾਉਂਦੇ ਹਾਂ ਅਤੇ ਮੁੜ ਕੇ ਆਪਣੀਆਂ ਆਪਣੀਆਂ ਕਾਰਾਂ 'ਤੇ ਘਰ ਚਲ ਜਾਂਦੇ ਹੋ ਤੁਰ ਕੇ ਘਰ ਆਉਣ ਡਿਆ ਹੁੰਦਾ ਮੈਂ ਸਮਝਦਾ ਕਿ ਇਹ ਅਵਾਰਡ ਨਹੀਂ ਚਾਹੀਦੇ ਇਹ ਬੱਚਿਆਂ ਨੇ ਕੱਢ ਕੇ ਬਾਹਰ ਰੱਖਿਆ ਮੈਂ ਬੋਰੀ ਭਰ ਕੇ ਥੱਲੇ ਰੱਖਿਆ ਕਿ ਕੋਈ ਲੋੜ ਨਹੀਂ ਹੈ ਇਹਨਾਂ ਦੀ ਲੋੜ ਕਿਸ ਚੀਜ਼ ਦੀ ਹੈ ਲੋੜ ਇਸ ਚੀਜ਼ ਦੀ ਹੈ ਕਿ ਜਿਹਨੂੰ ਤੁਸੀਂ ਅਵਾਰਡ ਦੇ ਰਹੇ ਹੋ ਮੈਂ ਨਹੀਂ ਚਾਹੁੰਦਾ ਉਹਨੂੰ ਅਵਾਰਡ ਦਿੱਤਾ ਜਾਏ ਯਾਰ ਤੁਸੀਂ ਉਹਨੂੰ ਜ਼ਿੰਦਗੀ 'ਚ ਕੋਈ ਇੰਨਾ ਕੁ ਦੇ ਦਿਓ ਉਹਦਾ ਘਰ ਬਣ ਜਾਏ ਉਹਦੀ ਉਹ ਕਿਤਾਬ ਉਹਦੇ ਕੋਲ ਐਡੀ ਅੱਛੀ ਲਿਖੀ ਆ ਜਿਹੜੇ ਝੂਠੇ ਲੋਕ ਉਹਨਾਂ ਦੀਆਂ ਕਿਤਾਬਾਂ ਮਾਰਕੀਟ 'ਚ ਪੈਸੇ ਵਾਲੇ ਲੋਕ ਜਿਹੜੇ ਨਾਮ ਨਿਹਾਦ ਸ਼ਾਇਰ ਆ ਲੋਕਾਂ ਕੋਲੋਂ ਲਿਖਵਾ ਕੇ ਆਪਣੀਆਂ ਕਿਤਾਬਾਂ ਛਾਪਣ ਡਿਆ ਆ ਉਹ ਆਪਣਾ ਨਾਮ ਬਣਾ ਕੇ ਬੈਠਿਆ ਸੱਚੀ ਮੁੱਚੀ ਦੇ ਲੋਕ ਜਿਹੜੇ ਆ ਕਿਤਾਬ ਛਪੀ ਹੋਈ ਆ ਬੇਟੀ ਦੀ ਸ਼ਾਦੀ ਆ ਕੋਈ ਕਹਿੰਦਾ ਕਿਤਾਬ ਰਹਿੰਦੇ ਬੇਟੀ ਵਿਆਹ ਲੈਣਾ ਯਾਰ ਉਹ ਕਿਤਾਬਾਂ ਹੀ ਨਹੀਂ ਛਾਪਣ ਡਿਆ ਆਪਣਾ ਉਹਦੇ ਦੁੱਖ ਨਹੀਂ ਮੁੱਕਣ ਡਿਆ ਜਿੰਨੀ ਦੇਰ ਤੱਕ ਤੁਸੀਂ ਇਹਨਾਂ ਦੇ ਦੁੱਖ ਨਹੀਂ ਮੁਕਾਓਗੇ ਅਗਰ ਤੁਸੀਂ ਸਮਝੋ ਕਿ ਤੁਸੀਂ ਪੰਜਾਬੀ ਨਾਲ ਪਿਆਰ ਕਰਦੇ ਹੋ ਮਾਂ ਬੋਲੀ ਨਾਲ ਪਿਆਰ ਕਰਦੇ ਹੋ ਬਾਹੂ ਦੀ ਜ਼ੁਬਾਨ ਨਾਲ ਪਿਆਰ ਕਰਦੇ ਹੋ ਨਾਨਕ ਦੀ ਜ਼ੁਬਾਨ ਨਾਲ ਪਿਆਰ ਕਰਦੇ ਹੋ ਤੁਸੀਂ ਝੂਠ ਬੋਲਦੇ ਹੋ ਜਿਨ੍ਹਾਂ ਨੇ ਨਾਨਕ ਦੀ ਔਰ ਵਾਰਸ ਦੀ ਜ਼ੁਬਾਨ ਨੂੰ ਜ਼ਿੰਦਾ ਰੱਖਿਆ ਹੋਇਆ ਅਗਰ ਉਹ ਲੋਕ ਜ਼ਿੰਦਾ ਨਹੀਂ ਰਹਿਣਗੇ ਉਹ ਖੁਸ਼ਹਾਲ ਨਹੀਂ ਰਹਿਣਗੇ ਉਹ ਤੰਦਰੁਸਤ ਨਹੀਂ ਰਹਿਣਗੇ ਫਿਰ ਤੁਸੀਂ ਕੁਛ ਨਹੀਂ ਕਰ ਰਹੇ ਇਹ ਝੂਠ ਹੈ